कागज नहीं दसते सानू साडे मूहरे पईआं लाशां दसदियां वा ते अज मैनूं लगदा इत्थों वड्डा की सबूत होऊगा। मोर्चा साडा चल रिहा वा, कमेटियां बणियां, कमेटियां आपदियां कारवाईयां कर रहीआं वा ते नाल दी नाल साडीआं लाशां वी आ रहीआं वा। की आ वी सबूतां दी कोई घाट आ, कोई इन्हां होर पड़ताल की लोड़ आ ते मैं समझदा फिर नीतां च खोट आ। ये 40 पिंड 50 पिंड जां कह लईए सारे पंजाब दा मसला वा, इहनूं उह अग च झोकणा चाहुंदी आ। श्री अकाल जी, स्वागत है रोजाना टाइम्स देखने वाले स्रोतियां दा। मैं तरनदीप सिंह। खबर जीरा शराब फैक्टरी तो सामने आ रही है, जिथे 5 महीने हो चुके ने किसान जथेबंदियां अते स्थानिक लोगों के वलों धरना दिता जा रहा है और उत्थे ही हुण एक नौजवान की मौत हुई है जिसका नाम राजवीर सिंह है। तुहानूं दस दईए जो किसान जथेबंदियां दे आगू बलदेव सिंह दा बयान आया है कि इस फैक्टरी दे नाल जिहड़ा कैंसर वर्गे रोग हो रहे हैं और बीमारियां फैल रही ने, इसके चलदियां जिहड़ा इह पाणी आ गंदला हो चुका, जहरीला हो चुका और हुण जिहड़ी इस पाणी दे नाल एक नौजवान की मौत हुई आ, जिसनों लैके उन्होंने ये कारण दसिया कि ये मौत इस फैक्टरी का जिहड़ा प्रदूषण आ जां जो फैक्टरी का जिहड़ा मलबा थल्ले धरती विच पाया जा रहा है। उन्होंने कहा कि जद तक ये फैक्टरी बंद नहीं होंदी तद तक। देखो जी, ये नौजवान 35 साल की उम्र सी, शराब फैक्टरी तो 5 किले दूर कह लिए इहदा घर आ। ये नौजवान गुरदियां की बीमारी तो पीड़ित सीगा, डायलिसिस वगैरह हो रही सी, रात इहदी मौत हुई है। जिहड़ी असीं गल पहलां कहिंदे सीगे वी इस शराब फैक्टरी दे खराब पाणी कारण, इत्थों दे वातावरण खराब कारण ये मौत हुई है। कल्ले इह घर ही नहीं, होर बहुत से घर आ, बहुत पिंडां दे विच बहुत परिवार आ जिहड़े इहदी भेट चढ़ चुके आ। इस करके असीं अंदोलन ते बैठे हाँ ते मंग कर रहे वी फैक्टरी बंद की जाए। दूसरी गल, सरकार ने जिहड़ी कमेटियां बना के असीं समझदे सी क्योंकि असीं मसले नूं नबेड़ना चाहुंदे हाँ ते असीं मंग कीती सीगी ते मान साहब ने जो कमेटियां बनाईआं वा ते कमेटियां दा जिस तरह विहार आ रहा वा, कल दोपहर 1-2 बजे की गल आ जदों इह कमेटियां बनाईआं गईआं इहनां दी, इधरों मैंबर दित्ते गए आ, पर रात तक जिहड़ी हैल्थ नाल जुड़ी कमेटी आ उह कहिंदे वी असीं सारे अंकड़े जटा वी लए आ। जदों असीं पता कीता वी कित्थों लए आ, कहिंदे आशा वर्करां तों लए आ। सो जिन्ना ढंग आ सानूं उह ढंग ठीक नहीं लगेगा। ते दूसरी गल, जिहड़ी पुलिस दीआं धाड़ां नाल जांदीआं वा, जिस घरे हुण पुलिस दे 20-25 मुलाजम चले जाणगे ਉਹ ਪਰਿਵਾਰ ਕਿਵੇਂ ਆਪਦਾ ਦੁੱਖ ਦੱਸ ਸਕਦਾ ਵਾ, ਕਿਵੇਂ ਉਹ ਆਪਦੀ ਬਿਮਾਰੀ ਡਾਕਟਰ ਨੂੰ ਦੱਸੂਗਾ, ਸਾਨੂੰ ਇਹ ਗੱਲ ਸਮਝ ਨਹੀਂ ਆਈ। ਸੋ ਇਸ ਕਰਕੇ ਅਸੀਂ ਉਦੋਂ CM ਸਾਹਿਬ ਦੀ ਮੀਟਿੰਗ ਜਦੋਂ ਹੋਈ ਆ, ਮੈਂ ਉਹਦੇ 'ਚ ਵੀ ਗੱਲ ਰੱਖੀ ਸੀ ਵੀ ਮਾਨ ਸਾਹਿਬ ਅਸੀਂ ਕਾਗਜ਼ਾਂ ਨਾਲ ਤੁਹਾਡੀ ਅਫਸਰਸ਼ਾਹੀ ਤੋਂ ਪੜ੍ਹੇ ਲਿਖੇ ਲੋਕਾਂ ਤੋਂ ਨਹੀਂ ਜਿੱਤ ਸਕਦੇਗੇ, ਸਾਨੂੰ ਤੁਹਾਡੇ ਕਾਗਜ਼ ਨਹੀਂ ਦਿਸਦੇ, ਸਾਨੂੰ ਸਾਡੇ ਮੂਹਰੇ ਪਈਆਂ ਲਾਸ਼ਾਂ ਦਿਸਦੀਆਂ ਵਾ ਤੇ ਅੱਜ ਮੈਨੂੰ ਲੱਗਦਾ ਇਤੋਂ ਵੱਡਾ ਕੀ ਸਬੂਤ ਹੋਊਗਾ। ਮੋਰਚਾ ਸਾਡਾ ਚੱਲ ਰਿਹਾ ਵਾ, ਕਮੇਟੀਆਂ ਬਣੀਆਂ, ਕਮੇਟੀਆਂ ਆਪਦੀਆਂ ਕਾਰਵਾਈਆਂ ਕਰ ਰਹੀਆਂ ਵਾ ਤੇ ਨਾਲ ਦੀ ਨਾਲ ਸਾਡੀਆਂ ਲਾਸ਼ਾਂ ਵੀ ਆ ਰਹੀਆਂ ਵਾ, ਨੌਜਵਾਨਾਂ ਦੀਆਂ ਲਾਸ਼ਾਂ ਆ ਰਹੀਆਂ ਵਾ। ਸੋ ਹਜੇ ਵੀ ਜੇ ਸਰਕਾਰ ਸਮਝਦੀ ਆ ਵੀ ਸਬੂਤਾਂ ਦੀ ਕੋਈ ਘਾਟ ਆ, ਕੋਈ ਇਹਨਾਂ ਨੂੰ ਹੋਰ ਪੜਤਾਲ ਦੀ ਲੋੜ ਆ ਤੇ ਮੈਂ ਸਮਝਦਾ ਫਿਰ ਨੀਤਾਂ 'ਚ ਖੋਟ ਆ। ਸਬੂਤਾਂ ਦੀ ਕੋਈ ਘਾਟ ਨਹੀਂ ਗੀ, ਨੀਤ 'ਚ ਖੋਟ ਆ। ਨੀਤ ਜਿਹੜੀ ਆ ਉਹ ਮਲਹੋਤਰੇ ਨੂੰ ਬਚਾਉਂਦੀ ਆ ਤੇ 40 ਪਿੰਡ 50 ਪਿੰਡ ਜਾਂ ਕਹਿ ਲਈਏ ਸਾਰੇ ਪੰਜਾਬ ਦਾ ਮਸਲਾ ਵਾ, ਇਹਨੂੰ ਉਹ ਅੱਗ 'ਚ ਝੋਕਣਾ ਚਾਹੁੰਦੀ ਆ। ਸੋ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਅਸੀਂ 92 MLA ਦਿੱਤੇ ਆ, ਵੱਡੀ ਬਹੁਮਤ ਦਿੱਤੀ ਹੈ, ਇਸ ਕਰਕੇ ਦਿੱਤੀ ਸੀ ਵੀ ਉਹ ਸਾਡੇ ਨਾਲ ਖੜੂਗਾ, ਲੋਕਾਂ ਨਾਲ ਖੜੂਗਾ ਤੇ ਅਸੀਂ ਮੰਗ ਕਰਦੇ ਹਾਂ ਵੀ ਇਸ ਫੈਕਟਰੀ ਨੂੰ ਸਰਕਾਰ ਫੈਸਲਾ ਲਵੇ ਤੇ ਫੌਰੀ ਤੌਰ ਤੇ ਇਹਨੂੰ ਬੰਦ ਕਰੇ। ਇੱਕ ਪਤਾ ਲੱਗਾ ਹੈ ਕਿ ਤੁਸੀਂ ਮੈਂਬਰ ਜਿਹੜੇ ਕਮੇਟੀ ਦੇ ਦਿੱਤੇ ਸੀ ਉਹ ਵਾਪਸ ਲੈ ਲਏ ਗਏ ਆ? ਹਾਂ, ਉਹ ਅਸੀਂ ਅੱਜ ਜੋ ਸਵੇਰੇ ਪਤਾ ਲੱਗਾ ਵੀ ਸਾਡੀਆਂ ਅੱਜ 2 ਕਮੇਟੀਆਂ, ਇੱਕ ਤਾਂ ਜਿਹੜੀ ਹੈਲਥ ਨਾਲ ਸੰਬੰਧਿਤ ਕਮੇਟੀ ਆ, ਜਦੋਂ ਜਾ ਕੇ ਅਸੀਂ ਉਹਦੇ ਪਤਾ ਕੀਤਾ ਵੀ ਤੁਸੀਂ ਅੰਕੜੇ ਏਡੀ ਸੀ ਤੇ ਕਿਵੇਂ ਇਕੱਠੇ ਕਰ ਲਏ, ਉਹ ਕਹਿੰਦੇ ਵੀ ਅਸੀਂ ਆਸ਼ਾ ਵਰਕਰਾਂ ਦੀ ਡਿਊਟੀ ਲਾਈ ਆ ਤੇ ਆਸ਼ਾ ਵਰਕਰਾਂ ਨੇ ਸਾਨੂੰ ਦੱਸਤਾ ਪਿੰਡ 'ਚ ਵੀ ਐਸੇ ਇੱਕ ਮਰੀਜ਼ ਆ ਕੈਂਸਰ ਦਾ, ਫਲਾਣੇ ਪਿੰਡ 'ਚ 2 ਮਰੀਜ਼ ਆ ਕੈਂਸਰ ਦੇ, ਤੇ ਉੱਥੇ ਬੈਠਿਆਂ ਹੀ ਪ੍ਰਸ਼ਾਸਨ ਵਾਲੇ ਉੱਥੇ ਵੀ ਚਲੇ ਗਏ, ਮੈਂ ਜਦੋਂ ਬੈਠਾ ਹੋਇਆ ਸੀ ਉੱਥੇ। ਉਸ ਤੋਂ ਬਾਅਦ ਜਿਹੜੀ ਗੜਵਾਸੂ ਨੇ ਬਣਾਈ ਆ ਪਸ਼ੂਆਂ ਦਾ ਚੈੱਕਅਪ ਕਰਨ ਵਾਸਤੇ, ਹੁਣ ਜਿਹੜੇ ਸਾਡੇ ਮੈਂਬਰ ਦਿੱਤੇ ਆ ਜਾਂ ਡਾਕਟਰ ਸਾਹਿਬਾਨ ਆਏ ਹੋਏ ਆ, ਡਾਕਟਰ ਸਾਹਿਬਾਨ ਲੁਧਿਆਣੇ ਤੋਂ ਆ ਰਹੇ ਸੀ, ਰਸਤੇ 'ਚ ਫੋਨ ਆਉਂਦਾ ਜਿਹੜੀ ਜਿਹੜੀ ਡੈਥ ਹੋਈ ਹੈ ਮਨਸੂਰਵਾਲ ਕਲਾ ਦੇ ਪਿੰਡ ਦੀ, ਕੌਣ ਸੀ ਇਹ, ਤੁਹਾਡੇ ਨਾਲ ਕੀ ਰਿਲੇਸ਼ਨ ਸੀ? ਵੀਰ ਜੀ, ਇਹਨਾਂ ਦਾ ਨਾਂ ਸੀ ਰਾਜਵੀਰ ਸਿੰਘ ਗਿੱਲ, ਇਹ ਮਨਸੂਰਵਾਲ ਪਿੰਡ ਦੇ ਰਹਿਣ ਵਾਲੇ ਜੀ, ਤੇ ਮੈਂ ਰਸਤੇ ਵਿੱਚੋਂ ਇਹਨਾਂ ਨਾਲ ਸਾਂਢੂ ਲੱਗਦਾ ਜੀ। ਅੱਛਾ ਵੀਰ ਜੀ, ਗੱਲ ਦਰਅਸਲ ਇਹ ਬਣੀ ਹੈ ਵੀ ਇਹਨਾਂ ਦੀ ਜਿਹੜੀ ਜ਼ਮੀਨ ਸੀ ਤੇ ਇਹਨਾਂ ਦਾ ਘਰ ਸੀ, ਬਿਲਕੁਲ ਇਹ ਜਿਹੜੀ ਸ਼ਰਾਬ ਫੈਕਟਰੀ ਹੈ ਇਹਦੇ ਨਾਲ ਸੀ, ਤੇ ਇਹਦੇ ਕਾਰਨ ਇਹਨਾਂ ਨੇ ਨਾ ਕਈ ਵਾਰਾਂ ਮੇਰੇ ਨਾਲ ਫੋਨ 'ਤੇ ਗੱਲ ਕਰਨੀ ਵੀ ਵੀਰ ਜੀ ਸਾਨੂੰ ਪੀਣ ਲਈ ਗੰਦਾ ਪਾਣੀ ਸਾਡਾ ਹੋ ਗਿਆ, ਪਾਣੀ ਸਾਨੂੰ ਸਾਫ਼ ਨਹੀਂ ਮਿਲਦਾ, ਅਤੇ ਜਿਹੜੀ ਇੱਥੋਂ ਦੀ ਫੈਕਟਰੀ ਦੀ ਜਿਹੜੀ ਹਵਾ ਸੀ ਉਹ ਸਾਰਾ ਇਹਨਾਂ ਦਾ ਜੋ ਏਰੀਆ ਪੋਲਿਊਸ਼ਨ ਕਰਦੀ ਸੀ। ਸੋ ਇਹਨਾਂ ਦੇ ਹੌਲੀ ਹੌਲੀ ਪਹਿਲਾਂ ਉਹਨੂੰ ਕਾਲੀਏ ਪੀਲੀਏ ਦੀ ਪ੍ਰੋਬਲਮ ਆਈ ਪਾਣੀ ਦੇ ਕਾਰਨ,
बाद दे विच इन्हां दी जिहड़ी इन्हां दे पानी कारण इन्हां दी अपनी किडनी प्रॉब्लम आ गई। सो किडनी दे हौली असीं डायलिसिस वगैरह कराउंदे सी ते जिहड़ी इहदी प्रॉब्लम सॉल्व नहीं हुई ते उह पहलवान दी जिहड़ी मिस सी इन्हां दी जिहड़े अपने वीर इन्हां दी डैथ हुई है उन्हूं पित्ते दी प्रॉब्लम सी उन्हां दा पित्ता जिहड़ा कढाउणा पिया ते इन्हां दा जिहड़ा बाप है उह व्हीलचेयर उत्ते आ हैंडीकैप्ट हो गया उहदे गोडे रहि गए तुरना बिल्कुल उहदा बंद हो गया ते घर दे विच कमाउण वाला बंदा इही इक ते इहदी जिहड़ी आही जिहड़ा इहदा कारण बणिया शराब फैक्टरी जिहड़ी इन्हां दी जिहड़ा पाणी जिहड़ा गंदला हो गया इस करके इहनूं किडनी प्रॉब्लम आई ते इह जिहड़ा बंदा अज्ज इहनां दी डैथ हो गई है जी। ਇਹਨਾਂ ਦੀ ਨੀਅਰ ਅਬਾਊਟ ਹੈਗੀ ਹੈ ਜੀ 35-36 ਸਾਲ ਏਜ ਹੈ ਇਹਨਾਂ ਦੀ। ਹਾਂ ਮੈਰਿਜ ਸੀ, ਮੈਰਿਜ ਸੀ ਇਹਨਾਂ ਦੇ ਬੱਚੇ ਹੈਗੇ ਸੀ, ਦੋ ਬੇਟੀਆਂ ਇਹਨਾਂ ਦੀਆਂ ਤੇ ਇੱਕ ਬੇਟਾ ਛੋਟੇ ਛੋਟੇ ਆ। ਇੱਕ ਬੇਟੀ ਤਾਂ ਹੈਗੀ ਹੈ 4-5 ਮਹੀਨੇ ਦੀ ਤੇ ਇੱਕ ਇਹਨਾਂ ਦਾ ਬੇਟਾ ਜਿਹੜਾ ਹੈਗਾ 6-7 ਸਾਲ ਦਾ ਤੇ ਇੱਕ ਇਹਨਾਂ ਦੀ ਜਿਹੜੀ ਬੇਟੀ ਹੈਗੀ ਹੈ ਉਹ 4-7 ਸਾਲ ਦੀ ਹੈ। ਮੰਗ ਵੀਰ ਜੀ ਇਹੀ ਕਰਦੇ ਹਾਂ ਵੀ ਆਰਥਿਕ ਸਥਿਤੀ ਜਿਹੜੀ ਇਹਨਾਂ ਦੀ ਬੜੀ ਵੀਕ ਹੋ ਗਈ ਹੈ ਕਿਉਂਕਿ ਸ਼ਰਾਬ ਫੈਕਟਰੀ ਨਾਲ ਇਹਨਾਂ ਦੀ ਜ਼ਮੀਨ ਸੀ ਅਤੇ ਫਸਲ ਵੀ ਜਿਹੜੀ ਇਹ ਨਹੀਂ ਹੁੰਦੀ ਰਹੀ ਕਿਉਂਕਿ ਜਿਹੜਾ ਗੰਦਾ ਪਾਣੀ ਸਾਰਾ ਇੱਧਰ ਪੈਂਦਾ ਰਿਹਾ ਜਿਹਦੇ ਕਰਕੇ ਆਰਥਿਕ ਸਥਿਤੀ ਇਹਨਾਂ ਦੀ ਬੜੀ ਵੀਕ ਹੋ ਗਈ ਹੈ ਅਤੇ ਅਸੀਂ ਸਰਕਾਰ ਤੋਂ ਇਹੀ ਮੁੱਖ ਮੰਤਰੀ ਸਾਹਿਬ ਕੋਲੋਂ ਮੰਗ ਕਰਦੇ ਹਾਂ ਸਾਨੂੰ ਬੜੀ ਉਮੀਦ ਹੈ ਸਰਦਾਰ ਭਗਵੰਤ ਸਿੰਘ ਮਾਨ ਕੋਲੋਂ ਵੀ ਇਹ ਜਿਹੜੀ ਇਹ ਪ੍ਰੋਬਲਮ ਜਿਹੜੀ ਇਹਨਾਂ ਦੀ ਆਰਥਿਕ ਸਥਿਤੀ ਹੈ ਉਹ ਸੁਧਾਰਨਗੇ। ਅਸੀਂ ਮੰਗ ਇਹ ਕਰਦੇ ਹਾਂ ਵੀ ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਤਾਂ ਕਿ ਅੱਗੇ ਆਪਣਾ ਜਿਹੜਾ ਨੌਜਵਾਨ ਦੀ ਮੌਤ ਹੋਈ ਆ ਉਸਦਾ ਨਾਮ ਰਾਜਵੀਰ ਆ, ਉਸਦੀ ਜਿਹੜੀ ਜ਼ਮੀਨ ਆ ਉਸਦੀ ਫੈਕਟਰੀ ਦੇ ਕੰਧ ਦੇ ਨਾਲ ਜ਼ਮੀਨ ਲੱਗਦੀ ਆ ਔਰ ਉਸਦੇ ਪਰਿਵਾਰ ਦੇ ਵਿੱਚ ਦੋ ਧੀਆਂ ਅਤੇ ਇੱਕ ਛੋਟੀ ਦੀ ਉਮਰ ਦਾ ਪੁੱਤਰ ਹੈ ਔਰ ਆਪਣੀ ਘਰਵਾਲੀ ਅਤੇ ਮਾਤਾ ਪਿਤਾ ਨੂੰ ਸਦਾ ਲਈ ਅਲਵਿਦਾ ਕਹਿ ਚੁੱਕਾ ਹੈ ਨੌਜਵਾਨ ਰਾਜਵੀਰ ਔਰ ਉਸਦੇ ਪਰਿਵਾਰ ਦਾ ਵੀ ਇਹੀ ਕਹਿਣਾ ਹੈ ਕਿ ਜਿਹੜੀ ਇਹ ਫੈਕਟਰੀ ਆ ਇਸਦੇ ਪ੍ਰਦੂਸ਼ਣ ਦੇ ਨਾਲ ਇਸਦਾ ਜਿਹੜਾ ਪਾਣੀ ਆ ਧਰਤੀ ਵਿੱਚ ਪਾਇਆ ਜਾ ਰਿਹਾ ਹੈ ਗੰਧਲਾ, ਜਿਹਦੇ ਨਾਲ ਇਸ ਇਲਾਕੇ ਦੇ ਪਾਣੀ ਦੇ ਵਿੱਚ ਬਹੁਤ ਹੀ ਖਤਰਨਾਕ ਜ਼ਹਿਰੀਲਾ ਪਦਾਰਥ ਇਸ ਪਾਣੀ ਵਿੱਚ ਰਲ ਰਿਹਾ ਹੈ ਅਤੇ ਕੈਂਸਰ ਵਰਗੀਆਂ ਚਮੜੀ ਦੇ ਰੋਗ ਵਰਗੀਆਂ ਵੱਡੀਆਂ ਬਿਮਾਰੀਆਂ ਇਸ ਇਲਾਕੇ ਵਿੱਚ ਲਗਾਤਾਰ ਵੱਧ ਰਹੀਆਂ ਨੇ, ਜਿਸ ਨੂੰ ਲੈ ਕੇ ਉਹਨਾਂ ਨੇ ਵੀ ਕਿਹਾ ਕਿ ਜਦ ਤੱਕ ਇਹ ਫੈਕਟਰੀ ਬੰਦ ਨਹੀਂ ਹੁੰਦੀ ਤਦ ਤੱਕ ਵੀ ਅਸੀਂ ਧਰਨੇ ਦਾ ਸਮਰਥਨ ਕਰਾਂਗੇ, ਧਰਨਾ ਦੇਵਾਂਗੇ। ਔਰ ਉੱਤੇ ਹੀ ਬੀਤੇ ਦਿਨਾਂ ਦੇ ਵਿੱਚ ਜੋ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਔਰ ਕੱਲ੍ਹ ਜੋ ਇੱਕ CEO ਜੋ ਫੈਕਟਰੀ ਦੇ CEO ਦੇ ਵੱਲੋਂ ਵੀ ਬਿਆਨ ਆਇਆ ਜਿਸਦਾ ਨਾਮ ਪਵਨ ਬਾਂਸਲ ਹੈ, ਉਹਨਾਂ ਨੇ ਕਿਹਾ ਕਿ ਫੈਕਟਰੀ ਦੇ ਨਾਲ ਕੋਈ ਪਾਣੀ ਗੰਧਲਾ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਕੋਈ ਵੀ ਬੋਰ ਆਲੇ ਦੁਆਲੇ ਕਰਾ ਕੇ ਪੰਜਾਬ ਸਰਕਾਰ ਦਾ ਨੁਮਾਇੰਦਾ ਜਾਂ ਚੈਕਿੰਗ ਕਰਵਾ ਸਕਦਾ ਹੈ, ਪਰ ਕਿਸਾਨਾਂ ਦੇ ਵੱਲੋਂ ਦੋ ਟੁੱਕ ਦੇ ਵਿੱਚ ਜਵਾਬ ਦਿੱਤਾ ਗਿਆ ਕਿ ਜਦ ਤੱਕ ਇਹ ਫੈਕਟਰੀ ਬੰਦ ਨਹੀਂ ਹੁੰਦੀ ਤਦ ਤੱਕ ਧਰਨਾ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ। ਸਾਨੂੰ ਤੁਹਾਡੇ ਕਾਗਜ਼ ਨਹੀਂ ਦਿਸਦੇ, ਸਾਨੂੰ ਸਾਡੇ ਮੂਹਰੇ ਪਈਆਂ ਲਾਸ਼ਾਂ ਦਿਸਦੀਆਂ ਵਾ, ਤੇ ਅੱਜ ਮੈਨੂੰ ਲੱਗਦਾ ਇਸ ਤੋਂ ਵੱਡਾ ਕੀ ਸਬੂਤ ਹੋਊਗਾ। ਮੋਰਚਾ ਸਾਡਾ ਚੱਲ ਰਿਹਾ ਵਾ, ਕਮੇਟੀਆਂ ਬਣੀਆਂ, ਕਮੇਟੀਆਂ ਆਪਦੀਆਂ ਕਾਰਵਾਈਆਂ ਕਰ ਰਹੀਆਂ ਵਾ ਤੇ ਨਾਲ ਦੀ ਨਾਲ ਸਾਡੀਆਂ ਲਾਸ਼ਾਂ ਵੀ ਆ ਰਹੀਆਂ ਵਾ। ਕੀ ਆ ਵੀ ਸਬੂਤਾਂ ਦੀ ਕੋਈ ਘਾਟ ਆ, ਕੋਈ ਇਹਨਾਂ ਨੂੰ ਹੋਰ ਪੜਤਾਲ ਦੀ ਲੋੜ ਆ, ਤੇ ਮੈਂ ਸਮਝਦਾ ਫਿਰ ਨੀਤਾਂ 'ਚ ਖੋਟ ਆ। ਤੇ 40 ਪਿੰਡ, 50 ਪਿੰਡ ਜਾਂ ਕਹਿ ਲਈਏ ਸਾਰੇ ਪੰਜਾਬ ਦਾ ਮਸਲਾ ਵਾ, ਇਹਨੂੰ ਉਹ